लो जी आप हो गए जी कामयाब। आप कि वधिया रंग आ रहा सारा नूं। मैं तो जगदीश पिंड जलंधर वाला अच्छ आप फिर तुहाडे वास्ते एक नवीं वीडियो लैके आए जी। अज की वीडियो अपनी उस बाइक के उपर ही आ जिस बाइक से आप है ना टेप की सी तो वह थोड़ी जी खराब हो गई है तो उस टेप के ही है ना एक मद्देनजर चीज़ रख के ना आप एक चीज़ हूँ कर लगे हाँ भी मैं तुम पिछली बार क्या भी आप पेंट करा बाइक के उपर तो आप अज ना कुछ एक्सपैरीमेंट कर लगे हाँ अपनी शॉप के उपर ये अपनी जी तुम मेरे पिछले देख सकते हो ये अपनी शॉप ही आते जी शॉप अपनी जलंधर कालिया कलोनी फेस टू के पीती है शॉप तो उदा अपना प्रोफेसनल स्टंट राइडिंग भी करते हैं तो नाल नाल अपना एक नाल बिजनेस भी आ जो इलैक्ट्रीशियन ए सी फ्रिजा सब कुछ मोटर मोटर सारा कुछ लागे के सारा कुछ वीडियो दिखा भी है तुम्हें तो अज मैं उस टॉपिक से गल कर लगा जिदा एक ना आप रंग करने वास्ते मशीन तैयार करा अपनी जिदा है ना बाहरों कि रंग करवाने तकरीबन 8-9 हज़ार रुपया लै लेंगे है ना जिन्हें भी चलो पैसे की चलो हो जाता है ना जिन्ना काम जिन्हें करना हों पैसे उपर थले हो जाते हैं तो अज आप उ चीज़ तैयार करा अज अपनी शॉप के उपर तो मैं भी कुछ यूट्यूब तो ना वीडियो देखिया सगिया तो अज एक्सपैरीमेंट के तौर पर है ना काम अं कर लगे हैं शायद पास हो सकते हैं या फेल भी हो सकते हैं हम पता नहीं तो बने रहो तुम वीडियो के नाल एंड तक तो मैं जो भी अगर मैं फेल भी हो गया तो भी दस दूंगा जो पास हो गया तो भी दस दूंगा तो बने रहो वीडियो के नाल तुम सारे तो पहला तुम्हें अपनी मैं शॉप ही दस दिना तो यह अपनी शॉप है ना तांबा तुंबा जो भी लटर पटर हों अपन शॉपों के उपर तो जिदा फ्रिजा फ्रुजा रिपेयर करने वास्ते आई हुई तो ये वेंडिंग वास्ते जो पखे वगैरह ये मशीन है यदि पहले ये दस दिना बाकी मैं तुम्हें अगे है ना वीडियो सारा कुछ दस दिना तो अपनी जी लोकेशन है मैं तुम्हें थोड़ा बोर्ड की लोकेशन भी दे देना बच्चे तो ये अपना राणा इलैक्ट्रिकल एंड एयर कंडीशनर तो जो फस्ट नंबर आ ब्रदर का व्डे ब्रदर का नंबर आ तो सैकेंड वाला मेरा उ जो अपना है ना सारे पास चलता 9878971454 तो ये अपना जिदा कालिया कलोनी फेस टू जलंधर के पैंदा वेरका मिल्क प्लांट के कोल बिल्कुल है ना जिन कभी किसी है ना प्रॉब्लम हो जाती तो इतने ही आप ज़्यादातर मिलते हैं इस शॉप से ही सवेरे 11 बजे तो लैके शाम के 9 बजे तक इस शॉप से होंने आप सारे तो पहला मैं जी चीज़ लैके आया आ कंप्रैशर लैके आया ठीक है तो कंप्रैशर जिदा अपने को रिपेयर वास्ते आया सीगा तो आप थोड़ा जहा ठीक जहा कर लिया तो ये चल गया ये करीबन आप कढ़िया सी एक टन का जिहड़ा एसी हुंदा ना उहदे विचों कढ़िया सीगा एक टन का कंप्रैशर कहिंदे आ इहनूं तो आ सारा कुछ है ना यदा लिखा हो भी चाइना मेड ही लिखा हो ना है चाइना का ही है भी तो कंप्रैशर के नाल एक आप हूँ एक गन लैके आए एक कि जो मैं मिली है 1000 रुपये की भी है गन है तो देखते हैं अज एक्सपैरीमेंट जां तां पास होवांगे जां फेल होवांगे तो बाकी हुण बने रहो तुसीं वीडियो दे नाल नाल हुण जिहड़े बिल्डिंग करते पे सी ना जिदा बिल्डिंग नहीं कहिंदे इस नूं शोल्डरिंग कहिंदे आ जिदा एसी वाली लैंग्वेज दे विच इहनूं शोल्डरिंग कहा जांदा बिल्डिंग नहीं कहिंदे जिदा इह वाली शोल्डरिंग ना पूरी मजबूती नाल पक्की हो गई है हुण पहला थोड़ी जी प्रॉब्लम लगन दी सीगी तो जिदा ये वाला अपना फिल्टर लगाता ये वास्ते जिदा कोई है ना इन्हें कंप्रैशर के एक इनलेट एक आउटलेट हों जिदा आउटलेट के प्रैशर बाहर निकलना तो इनलेट के उन्हें खिंचना अपने वाल तो ये ना आप एक फिल्टर जहा लाता जली जी जिदा कोई कचरा कुचरा आऊगा तो ये ही रहूगा अंदर नहीं जाऊगा ये तो ये उपर आप पैप एक जॉइंट करना पैना जो मैं पैप लैके आया तो आ रहा वो पैप तो ये आप 10 फुट पैप लिया नाल ये तो बाकी मैं तुम्हें सैट करके पूरा दसदा हूँ नाल सारे तो पहला पैप लगा लेंगे पहले ये पैप लगा के ना उपर एक ना क्लंप लगा देने जी हवा ना बाहर ना आए ये अंदर अंदर ही रहे हवा जो सानू गन दे नाल समान मिलिया एक तो गन मिली एक वखरे नड़ दिते आ जो कि ये उपर अटैच हो जाने इस तरह इस थोड़ा जहा टाइट कर लाँगे क्योंकि लूज लै गया ना फिर हवा कनेक्शन बाहर निकलना
ਸਲਾਈਡਰ ਦੀ ਮਦਦ ਨਾਲ ਇਹ ਥੋੜਾ ਟਾਈਟ ਕਰ ਲੈਂਦੇ ਆ। ਤਕਰੀਬਨ ਤੋਂ ਤਕਰੀਬਨ ਆਪਣਾ ਅੱਧਾ ਕੰਮ ਕੰਪਲੀਟ ਹੋ ਗਿਆ ਇਹਦੇ ਵਿੱਚ। ਤੇ ਇਹ ਸਾਈਡ ਤੇ ਵੀ ਆਪਾਂ ਇੱਕ ਕਲੰਪ ਲਗਾ ਕੇ ਤੇ ਪਾਈਪ ਨੂੰ ਜੁਆਇੰਟ ਕਰ ਦਾਂਗੇ ਇਹਦੇ ਨਾਲ। ਤੇ ਇਸ ਤਰ੍ਹਾਂ ਇਹਨੂੰ ਟਾਈਟ ਕਰ ਲਾਂਗੇ ਫਿਰ ਜਿੱਦਾਂ ਵੀਡੀਓ 'ਚ ਮੈਂ ਪਹਿਲਾਂ ਦੱਸਿਆ ਤੁਹਾਨੂੰ। ਕੰਪਰੈਸ਼ਰ ਦੇ ਵਿੱਚ ਨਾ ਇੱਕ ਮੇਨ ਕਨੈਕਸ਼ਨ ਹੁੰਦੇ ਆ, ਜਿੱਦਾਂ ਕੰਪਰੈਸ਼ਰ ਨਾ ਇਹ ਹਰ ਬੰਦੇ ਨੂੰ ਇੱਦਾਂ ਇਹ ਚੀਜ਼ ਦੀ ਨੌਲੇਜ ਨਹੀਂ ਹੁੰਦੀ, ਕਿਉਂਕਿ ਇਹਦੇ ਵਿੱਚ ਇੱਕ ਹੁੰਦਾ ਇੱਕ ਸਟਾਰਟਿੰਗ ਕੋਮਨ ਰਨਿੰਗ, ਇਹ ਤਿੰਨ ਚੀਜ਼ਾਂ ਕਨੈਕਸ਼ਨ ਇਹਨਾਂ ਦੇ ਸਹੀ ਹੋਣੇ ਚਾਹੀਦੇ ਆ, ਨਹੀਂ ਫਿਰ ਤਾਂ ਕੰਪਰੈਸ਼ਰ ਚੱਲਣਾ ਵੀ ਨਹੀਂ ਹੈਗਾ। ਅਤੇ ਮੈਂ ਪ੍ਰੋਪਰ ਤੁਹਾਨੂੰ ਕਨੈਕਸ਼ਨ ਕਰਕੇ ਦੱਸਦਾ, ਫਿਰ ਮੈਂ ਚਲਾ ਕੇ ਦੱਸਦਾ ਵੀ ਹੈ ਨਾ ਕਿਸ ਤਰ੍ਹਾਂ ਚਲਾਈਦਾ ਇਹਨੂੰ। ਅਤੇ ਇਸ ਤਰ੍ਹਾਂ ਦੀਆਂ ਥਿਮਲਾਂ ਲੈ ਕੇ ਨਾ ਤੁਸੀਂ ਅਤੇ ਇਹਦੇ ਉੱਪਰ ਨਾ ਜੁਆਇੰਟ ਕਰਨੀਆਂ। ਅਤੇ ਮੈਂ ਪਹਿਲਾਂ ਤੁਹਾਨੂੰ ਇੱਕ ਬਣਾ ਕੇ ਦੱਸ ਦਿੰਦਾ ਪਹਿਲਾਂ। ਇਹ ਥੋੜ੍ਹੇ ਮੈਂ ਤੁਹਾਨੂੰ ਸ਼ੋਰਟਕੱਟ 'ਚ ਦੱਸਦਾ ਸਾਰੀਆਂ ਚੀਜ਼ਾਂ ਹੈ ਨਾ। ਅਤੇ ਸੇਮ ਬਾਕੀ ਦੇ ਵੀ ਕਨੈਕਸ਼ਨ ਸਾਰੇ ਥਿਮਲਾਂ ਇੱਦਾਂ ਇਸ ਤਰ੍ਹਾਂ ਲਗਾ ਲੈਣੀਆਂ ਸਾਰੀਆਂ। ਇੱਕ ਥਿਮਲ ਤੁਹਾਨੂੰ ਲਗਾ ਕੇ ਦੱਸ ਦਿੰਦਾ ਮੈਂ ਹੈ ਨਾ, ਇਸ ਤਰ੍ਹਾਂ ਪ੍ਰੋਪਰ ਇਹਦਾ ਜੁਆਇੰਟ ਕਰ ਦੇਣਾ ਅਤੇ ਇਸ ਜਗ੍ਹਾ 'ਤੇ ਕਰਨਾ ਇਹਨੂੰ। ਇਸ ਤਰ੍ਹਾਂ ਮੈਂ ਸਾਰੀਆਂ ਨਾ ਥਿਮਲਾਂ ਪੂਰੀਆਂ ਜੁਆਇੰਟ ਕਰ ਲਈਆਂ ਸਾਰੀਆਂ ਹੈ ਨਾ, ਜਿਸ ਤਰ੍ਹਾਂ ਆਪਾਂ ਇੱਕ ਲਗਾਈ ਸੀਗੀ ਥਿਮਲ, ਹੁਣ ਆਪਾਂ ਸਾਰੀਆਂ ਥਿਮਲਾਂ ਲਗਾਉਣੀਆਂ ਇੱਕੋ ਵਾਰੀ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਸੀ, ਇਸ ਕਰਕੇ ਮੈਂ ਸਾਰਾ ਸ਼ੋਰਟਕੱਟ ਦੱਸਦਾ ਤੁਹਾਨੂੰ। ਅਤੇ ਇਹਦੇ ਵਿੱਚ ਪਹਿਲਾਂ ਕੀ ਹੁੰਦਾ, ਜਿੱਦਾਂ ਕੋਮਨ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਮੇਨ ਕੋਮਨ ਦੀ ਤਾਰ ਲਗਾਉਣੀ ਹੈ ਇੱਥੇ, ਜਿੱਦਾਂ ਤੁਸੀਂ ਆਹ ਦੋ ਨੋਰਮਲ ਜੀ ਹੈ ਨਾ ਜਿਹੜੀ ਲੀਡ ਬਣਦੀ ਇੱਕ, ਅਤੇ ਲੀਡ ਨੂੰ ਤੁਸੀਂ ਇਸ ਤਰ੍ਹਾਂ ਕੋਮਨ 'ਤੇ ਲਗਾ ਦੇਣਾ। ਇਸ ਦੇ ਉੱਪਰ ਲਿਖਿਆ ਹੁੰਦਾ ਸਾਰਾ ਕੁਝ, ਜਿੱਦਾਂ ਇਹਦੇ ਉੱਪਰ ਜੁਆਇੰਟ ਕਰਕੇ ਲਗਾ ਕੇ ਦੇਖ ਲੈਣਾ ਕੋਮਨ ਕੋਮਨ ਕਿਹੜੀ ਹੈ। ਅਤੇ ਇਹ ਵਾਲੀ ਕੋਮਨ ਹੈ ਇਹਦੀ, ਫਿਰ ਵਾਰੀ ਹੁੰਦੀ ਰਨਿੰਗ ਦੀ। ਅਤੇ ਰਨਿੰਗ ਇਸ ਤਰ੍ਹਾਂ ਲੱਗਣੀ ਇਹਦੀ, ਇੱਕ ਸਿੰਗਲ ਤਾਰ ਲੈ ਕੇ ਇਹਦੀ, ਇਹ ਰਨਿੰਗ ਲੱਗ ਗਈ ਹੈ। ਇੱਕ ਲੱਗਣੀ ਸਟਾਰਟਿੰਗ, ਆਹ ਦੇਖੋ ਤੁਸੀਂ ਆਹ ਕੋਮਨ ਆ, ਆਹ ਰਨਿੰਗ ਆ, ਅਤੇ ਇਹ ਸਾਈਡ ਵਾਲੀ ਸਟਾਰਟਿੰਗ ਆ। ਇਹ ਤਿੰਨ ਤਾਰਾਂ ਲੱਗ ਗਈਆਂ, ਤਿੰਨੇ ਥਿਮਲਾਂ ਲੱਗ ਗਈਆਂ ਇਹਦੇ 'ਤੇ। ਹੁਣ ਇਹਦੇ ਨਾਲ ਕੰਪਰੈਸ਼ਰ ਇਸ ਤਰ੍ਹਾਂ ਨਹੀਂ ਚੱਲਣਾ, ਇਹਦੇ ਨਾਲ ਇੱਕ ਕਪੈਸਟਰ ਲਗਾਉਣਾ ਪੈਣਾ। ਜਿੱਦਾਂ ਹੁਣ 1.5 ਟਨ ਦਾ, 1 ਟਨ ਦਾ ਕੰਪਰੈਸ਼ਰ ਆ ਇਹ, ਅਤੇ ਇਹਦੇ ਵਾਸਤੇ ਤੁਹਾਨੂੰ ਚਾਹੀਦਾ 36 ਦਾ ਕਪੈਸਟਰ ਚਾਹੀਦਾ ਘੱਟ ਤੋਂ ਘੱਟ ਵੀ, 36 ਦਾ ਹੋ ਜਾਵੇ ਜਾਂ 35 ਦਾ ਹੋ ਜਾਵੇ ਹੈ ਨਾ, ਦੋਵੇਂ ਚੱਲ ਜਾਣਗੇ। ਅਤੇ ਤੁਹਾਨੂੰ ਕਪੈਸਟਰ ਵੀ ਹੈ ਨਾ, ਮੇਰੇ ਕੋਲ ਹੁਣ ਸ਼ੋਪ 'ਤੇ ਵਿਆਹ ਹੋਣਾ ਕਿਤੇ ਨਾ ਕਿਤੇ ਆਪਣੇ ਕੋਲ ਕਪੈਸਟਰ ਆ ਪਏ, ਆਪਣੇ ਕੋਲ ਕਪੈਸਟਰ ਇਹੀ ਦੇਖ ਲੈਂਦੇ ਹਾਂ। ਅਤੇ ਇਹ ਕਪੈਸਟਰ ਸਹੀ ਨਹੀਂ ਹੈਗਾ, ਇਹਨੂੰ ਮੈਂ ਚੈੱਕ ਕੀਤਾ ਤਾਂ ਸਹੀ ਨਹੀਂ ਹੈਗਾ ਕਪੈਸਟਰ, ਅਤੇ ਆਪਾਂ ਦੂਸਰਾ ਕਪੈਸਟਰ ਲੈ ਲਿਆ ਇੱਕ ਹੋਰ। ਅਤੇ ਆਹ ਦੇਖੋ ਇੱਕ ਹੈ ਨਾ, ਇਹ ਠੀਕ ਹੈ, ਮਤਲਬ ਕੰਡੀਸ਼ਨ ਦੇ ਵਿੱਚ ਚੱਲਦੀ ਕੰਡੀਸ਼ਨ 'ਚ ਹੀ ਆ। ਇਹ 36 ਦਾ ਕਪੈਸਟਰ ਆਪਾਂ ਯੂਜ਼ ਕਰਨ ਲੱਗੇ ਹਾਂ 1 ਟਨ ਦੇ ਸੀ ਨੂੰ। ਹੁਣ ਜਿਹੜੀ ਕਨੈਕਸ਼ਨਾਂ ਦੀ ਵਾਰੀ ਆ ਜਾਂਦੀ ਆ, ਜਿੱਦਾਂ ਇੱਕ ਤਾਂ ਆਪਾਂ ਨੋਰਮਲ ਲੀਡ ਯੂਜ਼ ਕੀਤੀ ਹੈ ਨਾ ਇਹਦੇ ਵਿੱਚ, ਅਤੇ ਦੋ ਇੱਕ ਰਨਿੰਗ ਇੱਕ ਸਟਾਰਟਿੰਗ ਆ ਇਹਦੇ ਵਿੱਚ। ਅਤੇ ਸਭ ਤੋਂ ਪਹਿਲਾਂ ਕੀ ਕਰਨਾ, ਇੱਕ ਜਿਹੜੀ ਮੇਨ ਕੋਮਨ ਇਹ ਤਾਂ ਲਗਾਤੀ ਹੋਈ ਸਿੱਧੀ ਆਪਾਂ ਕੋਮਨ ਦੇ ਉੱਪਰ, ਅਤੇ ਜਿਹੜੀ ਦੂਸਰੀ ਕੋਮਨ ਬਚੀ ਇਹਦੇ ਵਿੱਚ, ਜਿੱਦਾਂ ਨਿਊਟਰਲ ਫੇਸ ਕਹਿ ਸਕਦੇ ਹਾਂ ਇੱਕ ਇਹਨੂੰ ਕਹਿ ਲਓ ਤੁਸੀਂ ਕੋਮਨ, ਜਿੱਦਾਂ ਐਲ ਹੋ ਗਈ, ਇਹ ਐਲ ਐਨ ਹੋ ਗਈ ਹੈ ਨਿਊਟਰਲ, ਅਤੇ ਨਿਊਟਰਲ ਆਪਾਂ ਇਸ ਤਰ੍ਹਾਂ ਲਗਾ ਦੇਣੀ ਇਹਦੇ ਉੱਪਰ। ਇੱਕ ਤੁਹਾਨੂੰ ਮੈਂ ਚੀਜ਼ ਦੱਸਤੀ ਹੈ ਨਾ, ਜਿੱਦਾਂ ਇੱਕ ਕੋਮਨ ਲੱਗ ਗਈ ਆ ਐਲ, ਅਤੇ ਦੂਜੀ ਐਨ ਲੱਗ ਗਈ ਆ, ਅਤੇ ਸਟਾਰਟਿੰਗ ਰਨਿੰਗ ਦੋਵੇਂ ਬਚ ਗਈਆਂ। ਅਤੇ ਇਹਦੇ ਵਿੱਚ ਜਿਹੜੀ ਰਨਿੰਗ ਆ, ਜਿੱਦਾਂ ਰਨਿੰਗ ਇਹਦੀ ਇਹ ਵਾਲੀ ਰਨਿੰਗ ਆ, ਠੀਕ ਹੈ, ਅਤੇ ਰਨਿੰਗ ਇਹਦੇ ਨਾਲ ਹੀ ਲਗਾ ਦੇਣੀ ਹੈ ਕੋਮਨ ਦੇ ਨਾਲ ਹੀ, ਸੇਮ ਹੀ ਜਿੱਦਾਂ ਇਹ ਕੋਮਨ ਆ ਇਹਦੇ ਨਾਲ ਹੀ ਬਿਲਕੁਲ ਲਗਾ ਦੇਣੀ ਹੈ ਇਸ ਤਰ੍ਹਾਂ। ਜਿਹੜੀ ਇੱਕ ਵੱਜ ਜਾਂਦੀ ਹੈ ਸਟਾਰਟਿੰਗ, ਸਟਾਰਟਿੰਗ ਨੂੰ ਆਪਾਂ ਕਪੈਸਟਰ ਦੀ ਦੂਸਰੀ ਸਾਈਡ ਲਗਾ ਦੇਣਾ ਇਸ ਤਰ੍ਹਾਂ। ਅਤੇ ਹੁਣ ਆਪਾਂ ਚਲਾ ਕੇ ਦੇਖਦੇ ਹਾਂ ਪਹਿਲਾਂ ਕੰਪਰੈਸ਼ਰ, ਅਤੇ ਬਾਕੀ ਅੱਗੇ ਦੇਖਦੇ ਹਾਂ ਸਾਰਾ ਕੁਝ ਹੈ ਨਾ, ਚੱਲਦਾ ਕਿ ਨਹੀਂ ਚੱਲਦਾ ਕੰਪਰੈਸ਼ਰ। ਚਲੋ ਅਤੇ ਹੁਣ ਆਪਾਂ ਇਹਨੂੰ ਚਲਾ ਕੇ ਦੇਖਦੇ ਹਾਂ ਪਹਿਲਾਂ, ਲੋ ਰੱਬ ਦਾ ਨਾਂ, ਦੇਖਦੇ ਚੱਲਦਾ ਕਿ ਨਹੀਂ ਚੱਲਦਾ। ਲੋ ਜੀ ਚੱਲ ਗਿਆ ਜੀ ਕੰਪਰੈਸ਼ਰ ਆਪਣਾ, ਥੋੜ੍ਹੀ ਆਵਾਜ਼ ਲੱਗ ਗਿਆ ਕੇ ਦਿਖਾਇਓ ਇਹਨੂੰ, ਆਹ ਤੁਸੀਂ ਦੇਖਿਓ ਆਵਾਜ਼ ਆ ਰਹੀ ਆ, ਮਤਲਬ ਆਪਣਾ ਜਿਹੜਾ ਕੰਮ ਕੀਤਾ ਕਾਮਯਾਬ ਹੋ ਗਿਆ ਜੀ। ਜਿੱਦਾਂ ਇਹਦੇ ਨਾ ਲਓ ਜੀ ਆਪਣਾ ਹੋ ਗਿਆ ਜੀ ਪ੍ਰੈਸ਼ਰ ਕਾਮਯਾਬ। ਹੁਣ ਇਹਦੀ ਵਾਰੀ ਆਉਂਦੀ ਆ, ਆਪਾਂ ਰੰਗ ਚੈੱਕ ਕਰਕੇ ਪਾ ਕੇ ਦੇਖਾਂਗੇ
जंग सही प्रॉपर मारदा या नहीं मारदा। सही आंडी है इहदी, आ देखो इस वीडियो च पता नहीं लगना इस तरह। आपां इहदे इस तरह करदे हां, थोड़ा जिहा रंग पा के फिर एक्सपैरीमेंट करके देखदे हां रंग प्रॉपर मारदा कि नहीं मारदा। जिन्ना का आपां सोचिया सीगा भी अपना कामयाब होगा, पर कामयाब तकरीबन तकरीबन हो ही गया। मतलब 100 दे विचों 80% हुण तक कामयाब हो गए हां। ते हुण वारी आउंदी है रंग दी, ते रंग आपां करके देखदे किस चीज़ उपर। मैं रंग दी डब्बी लैके आउणा कि थोड़ी जिही दुकान तों, ते ट्राई करदे हां भी है ना कितें रंग प्रॉपर मार के देखदे हां, फिर पता लगूगा कि कामयाब होया या नहीं होया। ते आपां नवीं डब्बी तां नहीं लैके आए, हुण पुरानी डब्बी मिल गई है एक रंग वाली, ये काफ़ी पुराना रंग आ। ते आपां एक्सपैरीमेंट दे तौर ते आपां यही यूज़ करांगे हुण। ते काफ़ी इहनूं थोड़ा जिहा घोल लैंदे हां पहलां आपां, है ना। काफ़ी ना संघना जिहा होया, पता नहीं ये कामयाब हुंदा कि नहीं हुंदा रंग। वैसे करके देखदे हां भी ट्राई, क्योंकि तो आपां नूं शॉप थोड़ी जिही दूर पै जांदी आ रंग वाली, इस करके आपां थोड़ा जिहा जुगाड़ जिहा बाद विच देखांगे। जो आप बाइक नूं मारांगे रंग फिर है ना कोई वधिया रंग लैके आवांगे। अजे एक्सपैरीमेंट दे तौर ते आपां यही रंग चलावांगे। ते अपनी ये गन हुण खाली है बिल्कुल, ते आपां फस्ट टाइम इहदे विच रंग पा के देखण लगे आ। ते आपां थोड़ा जिहा रंग पा लिया इहदे विच, ठीक है। ते हुण इहनूं आउंदी है चलाउण दी वारी। आपां हुण कोई एंगल लभदे आ ते उस दे उपर पहलां करके देखदे आ, ठीक करके उपरों ना ढक्कण ना उपर लगा दिंदे पहलां, जो है ना कंपनी ने दिता हुआ तो आप जरूर यूज करा इस चीज़ को। प्रोपर है ना यदि फिटिंग आ ढक्कन की, तो हूँ वारी आती है रंग की। तो कलर करने वास्ते सूँ होर तो कुछ नहीं मिलेगा, ये खड़ी ना एक शॉप के उपर ना ये मोटर बैंड करने वाला जिदा आप ना कुबैल बनते हैं है ना, तो वो चीज़ है एंगल। तो कभी है ना रंग रूंग किया नहीं, तो आप फस्ट टाइम पहला दुखाते है ना संद में ही जिदा संद कह सकते हैं त्यार कह सकते हैं ना इस चीज़ को, तो उसनों ही आप रंग करा पहला। हूँ मारी हैगी है जी कलर मार दी, तो आप चला के देखते हैं फस्ट टाइम फेल होंने मैं जी, जिदा मैं तुम वीडियो पहले दसिया फेल होंने या पास होंने, हम करके देख रहे हैं प्रॉपर। लो जी आप हो गए जी कामयाब, आ देखो कितना वधिया रंग आ रहा। लो जी बहुत वधिया, आ तुम देख सकते हो कितना वधिया है ना सफाई आ रही रंग की। मतलब मैं जिन्ना कि मैं सोचा सी ना भी रंग का प्रॉपर होगा, तो उस तो वधिया करीबन हो रहा रंग का। आ देखो मतलब जो असी खुद काम करते हैं ना हथी जो काम करके जो फल फल मिलता उस चीज़ का है ना, वो एक वक्रे वक्री फीलिंग होंगी है। जिदा एक आप ना एक्सपैरीमेंट के तौर पर आप काम ये किया है, लेकिन प्रॉपर वधिया काम हो रहा है। आ देखो तो आप थोड़ी जी ना अपनी गलती हुई एक, क्योंकि रंग जदों भी करना ना तुसी कोई है ना सेफ्टी दे नाल करो, मास्क दे नाल करो या रुमाल कोई बन के है ना करो, क्योंकि ये थोड़ा डेंजरस हुंदा रंग जिदा ना अपने फेफड़ियां वास्ते अपने हेल्थ वास्ते खतरनाक चीज़ आ। इस करके आप थोड़ा रुमाल वगैरह यूज करके फिर ही पेंट करा। तो हूँ आप प्रोपर है ना रुमाल बन के, क्योंकि मैं देख लिया जब मैं चलाया ना मैं थोड़ी जी स्मैल जी आई रंग की, तो आप प्रोपर रुमाल बन के फिर काम करते हैं। बहुत कामयाब चीज हुई है, तुम भी है ना एक्सपैरीमेंट जरूर करो। एक्सपैरीमेंट की मतलब फाइनली ये काम है, पर कंप्रेसर तुम एक टन का ही लियो, ज्यादा भी बढ़ा ना लियो, क्योंकि जिन्ना मैं देखा लिया ना प्रेशर एक टन का बहुत बढ़िया कंप्रेसर है। और कितनी बढ़िया सफाई आई है ना इस रंग की, हूँ ना तो रंग खत्म हो गया ये जिन्ना मैं पाया सीगा रंग। तो आप जिन्ना का रंग आप ਹਣਾ ਪਾਇਆ ਸੀਗਾ ਇਹਦੇ ਵਿੱਚ ਸਾਰਾ ਖਤਮ ਹੋ ਗਿਆ, ਅਤੇ ਆਪਾਂ ਹੁਣ ਥੋੜ੍ਹਾ ਜਿਹਾ ਹੋਰ ਪਾ ਕੇ ਦੇਖਾਂਗੇ ਹੈ ਨਾ, ਕਿਉਂਕਿ ਇੰਨਾ ਵਧੀਆ ਕੰਮ ਹੋ ਰਿਹਾ ਹੈ ਨਾ ਆਪਣੇ। ਮੈਂ ਫਸਟ ਟਾਈਮ ਇਹੋ ਜਿਹਾ ਐਕਸਪੈਰੀਮੈਂਟ ਕੀਤਾ ਅਤੇ ਮਤਲਬ ਪਾਸ ਹੋ ਗਏ ਇਸ ਚੀਜ਼ ਦੇ ਉੱਤੇ, ਅਤੇ ਆਪਾਂ ਹੁਣ ਪ੍ਰੋਪਰ ਥੋੜ੍ਹਾ ਰੰਗ ਕਰਾਂਗੇ ਇਸ ਚੀਜ਼ ਨੂੰ, ਥੋੜ੍ਹਾ ਜਿਹਾ ਜਿਹੜਾ ਵਧੀਆ ਹੋਈ ਚੀਜ਼ਾਂ ਨਾ ਅੱਜ ਤਾਂ ਵੱਧ ਗਿਆ ਥੋੜ੍ਹਾ ਜਿਹਾ, ਕਿਉਂਕਿ ਰੰਗ ਖਤਮ ਹੋ ਗਿਆ ਤਾਂ ਥੋੜ੍ਹੀ ਸਫੇਦ ਵੱਧ ਗਈ ਹੋਈ ਹੈ, ਅਤੇ ਆਪਾਂ ਥੋੜ੍ਹਾ ਜਿਹਾ ਹੋਰ ਇੱਕ ਵਾਰੀ ਪਾ ਕੇ ਫਿਰ ਕਰਦੇ ਹਾਂ ਇੱਕ ਵਾਰੀ। ਥੋੜ੍ਹਾ ਜਿਹਾ ਰੰਗ ਹੋਰ ਲੈ ਲਿਆ ਜਿੰਨੀ ਕਿ ਹੈ ਨਾ ਸਫੇਦ ਵੱਧ ਗਈ ਹੋਈ ਆ, ਅਤੇ ਆਪਾਂ ਇਹਨੂੰ ਪ੍ਰੋਪਰ ਕਲੀਅਰ ਕਰ ਦਿੰਦੇ ਸਾਰਾ, ਕਿਉਂਕਿ ਹੁਣ ਰੰਗ ਕਰਨ ਹੀ ਲੱਗੇ ਤਾਂ ਹੁਣ ਚੰਗੀ ਤਰ੍ਹਾਂ ਹੀ ਕਰਦੇ ਹਾਂ। बहुत
ਤੇ ਰੰਗ ਕਰਦੇ ਆ ਥੋੜੇ ਜਿਹਾ ਹਨਾ ਹੱਥ ਹੁੱਥ ਵੀ ਖਰਾਬ ਹੋ ਗਏ ਆ ਮੇਰੇ ਤੇ ਗਲਵਸ ਨਹੀਂ ਪਾਏ ਚਲੋ ਸਾਨੂੰ ਆਪਾਂ ਨੂੰ ਹਨਾ ਇੰਨੀ ਨੌਲੇਜ ਨਹੀਂ ਸੀਗੀ ਵੀ ਮੈਨੂੰ ਇਹ ਵੀ ਨਹੀਂ ਪਤਾ ਕਿ ਇਹ ਮੇਰਾ ਹਨਾ ਜੋ ਮੈਂ ਕਰਨ ਲੱਗਾ ਪਾਸ ਹੋਣਾ ਜਾਂ ਨਹੀਂ ਹੋਣਾ ਲੇਕਿਨ ਪਾਸ ਹੋ ਗਿਆ ਤੋ ਅੱਗੇ ਆਪਾਂ ਵੀਡੀਓ ਦੇ ਵਿੱਚ ਪ੍ਰੋਪਰ ਹਨਾ ਗਲਵਸ ਵਗੈਰਾ ਕਰਕੇ ਫੇਰ ਹੀ ਪੇਂਟ ਕਰਾਂਗੇ ਹਨਾ ਕਿਉਂਕਿ ਅੱਜ ਐਕਸਪੈਰੀਮੈਂਟ ਕੀਤਾ ਸੀ ਲੇਕਿਨ ਜਿਸ ਐਕਸਪੈਰੀਮੈਂਟ ਦੇ ਵਿੱਚ ਮੈਂ ਪਾਸ ਹੋ ਗਿਆ ਫੇਲ ਨਹੀਂ ਹੋਇਆ ਮੈਂ ਜਿਸ ਮਤਲਬ ਜਿੰਨਾ ਕੁ ਮੈਂ ਖਰਚਾ ਕੀਤਾ 1000 ਰੁਪਏ ਦਾ ਇਹ ਕੀਤੀ ਮੈਂ ਯੂਜ਼ ਅਤੇ ਇਹ 400 ਰੁਪਏ ਦੀ ਪੈਪ ਆਈ ਆ ਮਤਲਬ 1000 ਅਤੇ 400 ਦੀ 1400 ਰੁਪਈਆ ਅਤੇ ਇਹ ਕੰਪਰੈਸਟਰ ਵਗੈਰਾ ਚਲੋ ਸਾਡੀ ਸ਼ੋਪ ਦੇ ਉੱਪਰ ਵਗੈਰਾ ਮਿਲ ਜਾਂਦੇ ਆ ਕਿਉਂਕਿ ਕੰਪਰੈਸ਼ਰ ਵੀ ਅਗਰ ਬਾਹਰੋਂ ਲੈਣ ਜਾਓਗੇ ਇਹ ਤੁਹਾਨੂੰ ਮਿਲਣਾ ਕੰਪਰੈਸ਼ਰ 1500 ਤੋਂ ਲੈ ਕੇ 2000 ਰੁਪਏ ਤੱਕ ਅਤੇ ਇਹ ਕਰੀਬਨ ਆਪਾਂ ਨੂੰ ਰਿਪੇਅਰ ਵਾਸਤੇ ਆਇਆ ਸੀਗਾ ਕੰਪਰੈਸ਼ਰ ਆਪਾਂ ਨੂੰ ਚਲੋ ਫ੍ਰੀ ਮਿਲ ਗਿਆ ਕੰਪਰੈਸ਼ਰ ਹੈ ਅਤੇ ਜੋ ਮੇਰਾ ਖਰਚਾ ਹੋਇਆ ਕਰੀਬਨ 1500 ਰੁਪਇਆ ਮੇਰਾ ਹਨਾ ਖਰਚਾ ਹੋਇਆ ਇਸ 'ਤੇ ਕੰਪਰੈਸ਼ਰ ਦੇ ਉੱਪਰ ਅਤੇ ਕੰਪਰੈਸ਼ਰ ਕਿਉਂਕਿ ਮੈਨੂੰ ਸ਼ੋਪ ਦੇ ਉੱਪਰੋਂ ਮਿਲ ਗਿਆ ਸੀ ਅਤੇ ਇਸ ਕਰਕੇ ਹਨਾ 1500 ਹੀ ਹੋਇਆ ਉੱਦਾਂ 3000 ਰੁਪਇਆ ਮੈਨੂੰ ਲੱਗਦਾ ਜੇ ਤੁਸੀਂ ਕਰੋਗੇ ਤਾਂ 3000 ਰੁਪਇਆ ਤੁਹਾਡਾ ਖਰਚਾ ਆਊਗਾ ਪਰ 3000 ਦੇ ਵਿੱਚ ਤੁਸੀਂ ਚੀਜ਼ ਦੇਖੋ ਕਿੰਨੀ ਵਧੀਆ ਬਣੀ ਹੈ ਆਹ ਦੇਖੋ ਪ੍ਰੋਪਰ ਰੰਗ ਹੋਇਆ ਕਿਉਂਕਿ ਇਹ ਵੀ ਨਹੀਂ ਕਿ ਕਿਸੇ ਹਨਾ ਬ੍ਰਸ਼ ਨੇ ਕੀਤਾ ਜਾਂ ਕਿੱਦਾਂ ਪੂੰਝੇ ਪਾਂਝੇ ਜਿੱਦਾਂ ਕੋਈ ਵੀ ਹਨਾ ਪੰਜਾਬੀ 'ਚ ਆਪਾਂ ਕਹਿ ਸਕਦੇ ਹਾਂ ਇਹਦੇ ਨਿਸ਼ਾਨ ਵਗੈਰਾ ਪੈ ਜਾਂਦੇ ਆ ਪ੍ਰੋਪਰ ਹੋਇਆ ਜਿੱਦਾਂ ਹਨਾ ਫਿਨਿਸ਼ਿੰਗ ਕਰਦੇ ਹਨਾ ਕਿਉਂਕਿ ਮੇਰਾ ਫਸਟ ਟਾਈਮ ਇੱਕ ਹਨਾ ਇੱਕ ਰੰਗ ਕਰਨ ਦਾ ਹਨਾ ਐਕਸਪੈਰੀਮੈਂਟ ਆ ਕਿਉਂਕਿ ਮੈਂ ਤਾਂ ਕਦੀ ਰੰਗ ਕੀਤਾ ਵੀ ਨਹੀਂ ਹਨਾ ਅੱਜ ਫਸਟ ਟਾਈਮ ਇਹ ਰੰਗ ਕੀਤਾ ਇਹ ਨਾਲ ਤਾਂ ਦੇਖੋ ਫਿਰ ਵੀ ਆਪਾਂ ਪ੍ਰੋਪਰ ਰੰਗ ਕੀਤਾ ਹਨਾ ਅਤੇ ਆਪਣਾ ਪੂਰਾ ਕਾਮਯਾਬ ਹੋ ਗਿਆ ਹਨਾ ਜੋ ਵੀ ਆਪਾਂ ਕੀਤਾ ਹੁਣ ਅਤੇ ਆਪਣਾ ਇੱਥੇ ਢੱਕਣ ਲਗਾ ਦਿੰਦੇ ਹਾਂ ਆ ਪ੍ਰੋਪਰ ਟਾਈਟ ਕਰਤਾ ਜੀ ਆਪਾਂ ਪੂਰਾ ਕਿਉਂਕਿ ਆਪਣਾ ਜੋ ਐਕਸਪੈਰੀਮੈਂਟ ਹੀ ਪਾਸ ਹੋ ਗਿਆ ਬਿਲਕੁਲ ਅਤੇ ਨਾਲੇ ਇਹ ਜਿਹੜਾ ਕੰਮ ਤੁਸੀਂ ਕਰਨਾ ਨਾ ਸੇਫਟੀ ਦੇ ਨਾਲ ਕਰੋ ਕਿਉਂਕਿ ਵੈਰੀ ਵਗੈਰਾ ਹੁੰਦੀ ਇਹਦੇ ਉੱਪਰ ਹਨਾ ਕੋਈ ਜਿਹੜਾ ਬੰਦਾ ਐਕਸਪਰਟ ਹੋਊਗਾ ਉਹਦੇ ਨਾਲ ਹੀ ਹਨਾ ਇਹ ਕਰਿਓ ਉੱਦਾਂ ਚਲੋ ਮੈਂ ਤਾਂ ਵੀਡੀਓ 'ਚ ਮੈਂ ਸਾਰਾ ਕੁਝ ਸਮਝਾਤਾ ਹੋਇਆ ਅਗਰ ਤੁਸੀਂ ਵੀ ਕਰਨਾ ਚਾਹੋ ਤਾਂ ਹਨਾ ਪ੍ਰੋਪਰ ਕਰਿਓ ਕਿਉਂਕਿ ਤਾਰਾਂ ਵਗੈਰਾ ਉਤਾਰ ਕੇ ਫਿਰ ਹੀ ਕਨੈਕਸ਼ਨ ਕਰਿਓ ਇਹਦੇ ਸਿੱਧੇ ਨਾ ਹਨਾ ਤਾਰਾਂ ਲੱਗੀਆਂ ਹੋਣ ਤੱਕ ਤੁਸੀਂ ਕਨੈਕਸ਼ਨ ਕਰ ਦਿਓ ਤਾਂ ਫਿਰ ਤੁਹਾਨੂੰ ਹਨਾ ਝਟਕਾ ਵਗੈਰਾ ਲੱਗ ਸਕਦਾ ਮੈਂ ਜਿੰਨਾ ਕੁ ਸੋਚਿਆ ਸੀਗਾ ਨਾ ਕਿ ਆਪਾਂ ਇੱਦਾਂ ਦਾ ਐਕਸਪੈਰੀਮੈਂਟ ਕਰਾਂਗੇ ਅਤੇ ਅਸੀਂ ਪਾਸ ਹੋ ਜਾਵਾਂਗੇ ਪਰ ਮੈਨੂੰ ਇੰਨੀ ਉਮੀਦ ਨਹੀਂ ਸੀ ਪਰ ਆਪਣਾ ਨਾ ਮੈਂ ਸੱਚੀ ਕਹਿੰਦਾ ਹਨਾ ਮੈਨੂੰ ਜਿੱਦਾਂ ਹੁਣ ਰੰਗ ਦੀ ਜਿੱਦਾਂ ਸਫਾਈ ਦੇਖ ਕੇ ਨਾ ਬਹੁਤ ਦਿਲੋਂ ਅੰਦਰ ਇੱਕ ਨਾ ਖੁਸ਼ੀ ਹੁੰਦੀ ਹੈ ਇੱਕ ਬੰਦੇ ਨੂੰ ਜਦੋਂ ਆਪਾਂ ਹੱਥੀਂ ਕੋਈ ਕੰਮ ਕਰਦੇ ਹਾਂ ਨਾ ਅਤੇ ਉਸ ਬੰਦੇ ਨੂੰ ਵੱਖਰੀ ਖੁਸ਼ੀ ਮਿਲਦੀ ਹੈ ਕਿ ਹਨਾ ਉਹਦਾ ਜੋ ਵੀ ਉਸ ਬੰਦੇ ਨੇ ਕੰਮ ਕੀਤੀ ਉਹ ਜੋ ਮਿਹਨਤ ਕੀਤੀ ਹੈ ਨਾ ਉਹ ਵਧੀਆ ਮਤਲਬ ਸਫਲ ਹੋ ਗਈ ਉਹ ਚੀਜ਼ ਇਸ ਤਰ੍ਹਾਂ ਦੀਆਂ ਤੁਹਾਨੂੰ ਵੀਡੀਓ ਤੁਹਾਨੂੰ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਥੱਲੇ ਹਨਾ ਲਾਈਕ ਦਾ ਬਟਨ ਲੱਗਿਆ ਤਾਂ ਜ਼ਰੂਰ ਦਬਾ ਦਿਆ ਕਰੋ ਹਨਾ ਤੁਹਾਡਾ ਕੋਈ ਮੈਸੇਜ ਹੁੰਦਾ ਜਾਂ ਮੇਰੇ ਤੱਕ ਪਹੁੰਚਾਉਣ ਦਾ ਥੱਲੇ ਕਮੈਂਟ ਬਾਕਸ 'ਚ ਜ਼ਰੂਰ ਟੈਪ ਕਰ ਦਿਆ ਕਰੋ ਅਤੇ ਕੋਈ ਗੱਲਬਾਤ ਦੀ ਕੋਈ ਗੱਲਬਾਤ ਹੁੰਦੀ ਹੈ ਜਾਂ ਕੋਈ ਹਨਾ ਤੁਸੀਂ ਪਰਸਨਲੀ ਮੈਨੂੰ ਕੋਈ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਇੰਸਟਾਗ੍ਰਾਮ ਮੇਰਾ ਪੇਜ ਆ ਤਾਂ ਤੁਸੀਂ ਉੱਥੇ ਡਾਇਰੈਕਟਲੀ ਮੈਸੇਜ ਮੈਨੂੰ ਕਰ ਸਕਦੇ ਹੋ ਅਤੇ ਮੇਰਾ ਨੰਬਰ ਵਗੈਰਾ ਵੀ ਇੰਸਟਾਗ੍ਰਾਮ 'ਤੇ ਪਿਆ ਆ ਅਤੇ ਤੁਸੀਂ ਮੇਰਾ ਸਿੱਧੀ ਗੱਲਬਾਤ ਕਰ ਸਕਦੇ ਹੋ ਜਿਹੜਾ ਮੇਰਾ ਐਡਰੈਸ ਸ਼ੋਪ ਐਡਰੈਸ ਦਾ ਜਿਹੜਾ ਸ਼ੋਪ ਦਾ ਐਡਰੈਸ ਵਾ ਉਹ ਹੈਗਾ ਜੀ ਜਲੰਧਰ ਨੀਅਰ ਵੇਰਕਾ ਮਿਲਕ ਪਲਾਂਟ ਕਾਲੀਆ ਕਲੋਨੀ ਸ਼ੋਪ ਨੰਬਰ 2 ਰਾਣਾ ਇਲੈਕਟ੍ਰੀਕਲ ਮੈਂ ਜਿੱਦਾਂ ਤੁਹਾਨੂੰ ਹਨਾ ਵੀਡੀਓ ਦੇ ਵਿੱਚ ਨਾ ਥੋੜ੍ਹੀ ਜਿਹੀ ਸ਼ੋਟ ਦੇ ਦੂੰਗਾ ਆਪਣੀ ਸ਼ੋਪ ਦੇ ਕਦੀ ਵੀ ਹਨਾ ਕੋਈ ਗੱਲਬਾਤ ਹੁੰਦੀ ਹੈ ਤਾਂ ਮੇਰੇ ਨਾਲ ਜ਼ਰੂਰ ਕੰਟੈਕਟ ਕਰ ਲਓ ਅਤੇ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਉਸ ਮਸਲੇ ਦਾ ਨਾ ਹੱਲ ਪ੍ਰੋਪਰ ਕਰੂੰਗਾ ਕਿਉਂਕਿ ਅਸੀਂ ਨਾ ਜਿੱਦਾਂ ਮਕੈਨਿਕ ਵੀ ਹਾਂ ਅਤੇ ਸਟੰਟ ਰਾਈਡਰ ਵੀ ਹਾਂ ਆਪਣੇ ਹਨਾ ਦੋਵੇਂ ਕੰਮ ਚੱਲਦੇ ਆ ਹਨਾ ਸਾਰਾ ਦਿਨ ਆਪਾਂ ਜਿੱਦਾਂ ਮੈਂ ਜਿੱਦਾਂ ਤੁਹਾਨੂੰ ਵੀਡੀਓ 'ਚ ਦੱਸਿਆ ਕਿ 11 ਵਜੇ ਤੋਂ ਲੈ ਕੇ ਆਪਾਂ 9 ਵਜੇ ਤੱਕ ਸ਼ੋਪ 'ਤੇ ਹੁੰਦੇ ਹਾਂ ਅਤੇ ਉਸ ਤੋਂ ਬਾਅਦ ਜਿਹੜੀਆਂ ਜਿੱਦਾਂ ਨਾ ਆਪਾਂ ਸਵੇਰੇ ਸਵੇਰੇ ਜਿੱਦਾਂ ਮੋਰਨਿੰਗ 6 ਤੋਂ ਲੈ ਕੇ 9 ਵਜੇ ਤੱਕ ਆਪਣੀ ਜਿੱਦਾਂ ਸਟੰਟ ਰਾਈਡਿੰਗ ਪ੍ਰੈਕਟਿਸ ਹੁੰਦੀ ਹੈ ਉਹਦੇ ਉੱਤੇ ਅਤੇ ਫਿਰ ਉਹੀ ਨਾ ਤੋ ਗਿਆ ਨਾ ਰੋਟੀ ਪਾਣੀ ਖਾ ਕੇ ਫਿਰ 11 ਵਜੇ ਆਪਾਂ ਸ਼ੋਪ 'ਤੇ ਆ ਜਾਈਦਾ ਅਤੇ ਤੁਸੀਂ ਕਦੇ ਵੀ ਜਦੋਂ ਵੀ ਮੈਨੂੰ ਮਿਲਣਾ ਹੋਵੇ ਤਾਂ ਸ਼ੋਪ 'ਤੇ ਮਿਲ ਸਕਦੇ ਹੋ 11 ਵਜੇ ਤੋਂ ਬਾਅਦ ਅਤੇ ਜਿੱਦਾਂ ਮਰਜ਼ੀ ਤੁਸੀਂ ਸ਼ੋਪ 'ਤੇ ਮਿਲ ਸਕਦੇ ਹੋ ਮੈਨੂੰ ਅਤੇ ਇੱਕ ਚੀਜ਼ ਤੁਸੀਂ ਹੋਰ ਕਰਿਓ ਜਦੋਂ ਤੁਸੀਂ ਪ੍ਰਿੰਟ ਵਗੈਰਾ ਕਰ ਲਿਓਗੇ ਨਾ ਅਤੇ ਜਿੱਦਾਂ ਨਾ ਰੰਗ ਜਿੱਦਾਂ ਥੋੜ੍ਹਾ ਜਿਹਾ ਬਚਿਆ ਨਾ ਅਤੇ ਜੰਮਣ ਡਿਆ ਪਿਆ ਅਤੇ ਇਸ ਚੀਜ਼ ਨੂੰ ਨਾ ਤੁਸੀਂ ਸਾਫ਼ ਕਰਨ ਵਾਸਤੇ ਪੈਟਰੋਲ ਵਗੈਰਾ ਪਾ ਕੇ ਕਿਉਂਕਿ ਮੇਰੇ ਕੋਲ ਥੋੜ੍ਹਾ ਜਿਹਾ ਪੈਟਰੋਲ ਪਿਆ ਆ ਅਤੇ ਇਸ ਨੂੰ ਸਾਫ਼ ਕਰ ਦਾਂਗੇ ਪੂਰਾ ਕਿਉਂਕਿ ਜਦੋਂ ਤੁਹਾਨੂੰ ਪਤਾ ਕਲਰ ਜਦੋਂ ਜੰਮ ਜਾਂਦਾ ਨਾ ਤਾਂ ਫਿਰ ਇਹ ਜਿਹੜੀ ਛੋਟੀ ਜਿਹੀ ਪਿੰਨ ਲੱਗੀ ਇਹਦੇ ਵਿੱਚ ਅੰਦਰ ਹਨਾ ਇਹ ਵੀ ਬੰਦ ਹੋ ਸਕਦੀ ਆ ਆਹ ਦੇਖੋ ਅੱਜ ਜੰਮ ਬੰਦ ਹੋਣ ਡਿਆ ਵੀ ਆ ਅਤੇ ਪੈਟਰੋਲ ਪਾ ਕੇ ਤੁਸੀਂ ਆਪਣੀ ਮਸ਼ੀਨ ਸਟਾਰਟ ਕਰ ਲਓ ਇੱਕ ਵਾਰੀ ਫਿਰ ਆਹ ਦੇਖ ਲਓ ਆਹ ਦੇਖੋ ਆਹ ਦੇਖੋ ਆਹ ਦੇਖੋ ਮਤਲਬ ਜਿਹੜੀ ਗੰਦਗੀ ਹੈ ਨਾ ਆਹ ਦੇਖੋ ਅੰਦਰ ਵੀ ਦੇਖੋ ਜਿਹੜੀ ਗੰਦਗੀ ਹੈ ਨਾ ਉਹ ਨਿਕਲਦੀ ਪਈ ਹੈ ਸਾਰੀ ਉਹ ਆਹ ਵੀਡੀਓ 'ਚ ਨਾ ਨਜ਼ਰ ਨਹੀਂ ਆ ਰਿਹਾ ਹੋ ਰਿਹਾ ਆਹ ਦੇਖੋ ਪੂਰਾ ਨਾ ਭਰਿਆ ਪਿਆ ਪਾਣੀ ਦਾ ਇਸ ਤਰ੍ਹਾਂ ਪੈਟਰੋਲ ਨਾ ਪੂਰਾ ਸਾਫ਼ ਕਰ ਦਿਆ ਕਰੋ ਚਲਾ ਕੇ ਨੂੰ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ ਅਤੇ ਮੇਰੀਆਂ ਹੋਰ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤਦ ਤੱਕ ਲਈ ਰੱਬ ਰੱਖਾ।